हेलो, गुड इवनिंग स्टूडेंट्स, वेलकम टू माइलस्टोन ऑनलाइन स्टडी यूट्यूब चैनल। माय नेम इज़ बेअंत सिंह। असी आल्स एकेडमिक रीडिंग्स कर रहे हैं जी, कैम्ब्रिज बुक 17 टेस्ट 1 उदा असी फर्स्ट पैसेज कीता सीगा, ते हुण असी करन जा रहे हैं जी सेकंड पैसेज। द नेम ऑफ द पैसेज इज स्टेडियम्स पास्ट प्रेजेंट एंड फ्यूचर। स्टेडियम का पास्ट की सीगा, ते प्रेजेंट की है, ते फ्यूचर की होना। नाउ मूव ऑन टू क्वेश्चंस। क्वेश्चन नंबर 14। मेंशन ऑफ नेगेटिव एटीट्यूड्स टुवर्ड्स स्टेडियम बिल्डिंग प्रोजेक्ट्स। बिल्डिंग प्रोजेक्ट्स, स्टेडियम के बिल्डिंग प्रोजेक्ट्स नू लैके नेगेटिव एटीट्यूड की है। यदा आंसर हैगा जी ए। ए पैराग्राफ दे विच इस बारे गल हुई है। इहदी लोकेशन देखो, ए दा सैकेंड सब पैरा। टूडे हाउ एवर स्टेडियम्स आर रिगार्डेड विद ग्रोइंग ससेप्टिसिज्म। मीन्स टू से स्टेडियम्स नू शक दी निगाह दे नाल देखा जांदा। मीन्स टू से कि ये चंगे ने या माड़े ने जी, ठीक है। कंस्ट्रक्शन कोस्ट कैन सोर अबव पाउंड 1 बिलियन। जेड़ी इहदी कंस्ट्रक्शन दे लई कोस्ट लगती है, 1 बिलियन तो उपर हो सकती है। एंड स्टेडियम्स फिनिश्ड फॉर मेजर इवेंट्स सच एस द ओलंपिक गेम्स और द फीफा वर्ल्ड कप। जेड़े स्टेडियम्स बनते हैं जिवें ओलंपिक गेम्स लई, फीफा वर्ल्ड कप या वड़े वड़े होर इवेंट्स ने, हैव नोटेबली फॉलन इन टू डिसयूज एंड डिसरपेयर। भी उस टाइम तो जिस टाइम तो गेम्स चल रही उस टाइम तो ही यूज होंगे, पर उदू बाद कोई यूज नहीं रहा जी, ठीक है। तो फाइनेंशियल लॉस होंगे इस दे, नैगेटिव एटीट्यूड पैराग्राफ ए दे विच दस्सिया गया। नाउ क्वेश्चन नंबर 15। फिगर्स डेमोन्स्ट्रेटिंग द इनवायरमेंटल बेनीफिट्स ऑफ ए सर्टेन स्टेडियम। किसी एक सर्टेन स्टेडियम के इनवायरमेंटल बेनीफिट्स की सीगे, तो वह एफ पैराग्राफ के दसे गए। यदा आंसर हैगा एफ। पैराग्राफ एफ का सैकेंड सब पैरा पढ़ो। Freiburg Maize Solar Stadium in Germany is the first of a new wave of stadium as power plants. So as of its first kind siga jinu ki power plants di tarah use kita janda si stadiums nu, which also includes the Amsterdam Arena and the Koeshing Stadium, the latter, that is the Koeshing Stadium, inaugurated in 2009, has 8844 photovoltaic panels. 2009 ਦੇ ਵਿੱਚ ਇਹ ਬਣਿਆ ਸੀਗਾ, ਇਹਦੇ ਵਿੱਚ ਇਹਦੇ ਉੱਪਰ ਫੋਟੋ ਵੋਲਟਿਕ ਸੋਲਰ ਪੈਨਲਸ ਲੱਗੇ ਹੋਏ ਸੀਗੇ ਜੀ, 8844 NA ਸੋਲਰ ਪੈਨਲਸ, ਪ੍ਰੋਡਿਊਸਿੰਗ ਅਪ ਟੂ 1.14 ਗੀਗਾਵਾਈਟ ਆਫ ਇਲੈਕਟ੍ਰੀਸਿਟੀ ਐਨੂਅਲੀ। ਐਨੀ ਇਲੈਕਟ੍ਰੀਸਿਟੀ ਇਹ ਪ੍ਰੋਡਿਊਸ ਕਰਦੇ ਸੀਗੇ ਪੂਰੇ ਸਾਲ ਦੇ ਵਿੱਚ। ਦਿਸ ਰਿਡਿਊਸਿਸ ਦੀ ਐਨੂਅਲ ਆਊਟਪੁੱਟ ਆਫ ਕਾਰਬਨ ਡਾਈਆਕਸਾਈਡ। ਇਹ ਕਾਰਬਨ ਡਾਈਆਕਸਾਈਡ ਦੀ ਆਊਟਪੁੱਟ ਘਟਾ ਦਿੰਦੇ ਸੀ ਜੀ ਬਾਏ 660 ਟਨਸ and supplies up to 80% of the surrounding area when the stadium is not in use. This is proof that a stadium can serve its city. A proof hai ji, figures dassiyan hoyan ne, proof hai ki stadium apni city layi kiddan kam aa sakda hai, and have a decidedly positive impact in terms of reduction of CO2 emission. The CO2 emission jehdiyan hundiyan ne ohnu reduce karan de vich help karda ga। तो यदा इनवायरमेंटल बेनीफिट्स ने इस स्टेडियम के, एक सर्टेन स्टेडियम का एग्जाम्पल देकर तो फिगर्स दे के इस बारे समझाया होया करके इस क्वेश्चन का आंसर एफ सीगा, क्वेश्चन नंबर 15 का। नाउ क्वेश्चन नंबर 16। एग्जाम्पल्स ऑफ द वाइड रेंज ऑफ फैसिलिटीज अवेलेबल एट सम न्यू स्टेडियम्स। कुछ जोड़े नवे स्टेडियम्स ने ਉੱਥੇ ਅਲੱਗ ਅਲੱਗ ਤਰ੍ਹਾਂ ਦੀ ਫੈਸਿਲਿਟੀਜ਼ ਅਵੇਲੇਬਲ ਨੇ ਜੀ, ਇੱਦਾਂ ਈ ਪੈਰਾਗ੍ਰਾਫ ਦੇ ਵਿੱਚ ਦੱਸਿਆ ਗਿਆ। 16 ਕੁਸ਼ਚਨ ਦਾ ਆਨਸਰ ਹੈਗਾ ਈ।
Be the second sub-para. There is a growing trend for stadiums to be equipped with public spaces and services that serve a function beyond sport. ਮਤਲਬ ਕਿ ਵੈਸੇ ਤਾਂ ਸਟੇਡੀਅਮ ਕਿਹਦੇ ਲਈ ਬਣੇ ਜੀ? ਸਪੋਰਟਸ ਲਈ, ਗੇਮਸ ਲਈ, ਬਟ ਉਸ ਤੋਂ ਇਲਾਵਾ ਉਹ ਹੋਰ ਵੀ ਚੀਜ਼ਾਂ ਲਈ ਯੂਜ਼ ਹੁੰਦੇ ਨੇ, ਕਿੱਦਾਂ ਸੱਚ ਐਸ ਹੋਟੈਲਸ, ਰਿਟੇਲ ਆਊਟਲੈਟਸ, ਕਾਨਫਰੰਸ ਸੈਂਟਰ, ਰੈਸਟੋਰੈਂਟਸ ਐਂਡ ਬਾਰਸ, ਚਿਲਡਰਨਸ ਪਲੇਗਰਾਊਂਡਸ ਐਂਡ ਗਰੀਨ ਸਪੇਸ. ਤਾਂ ਅਲੱਗ ਅਲੱਗ ਤਰ੍ਹਾਂ ਦੀ ਫੈਸਿਲਿਟੀਜ਼ ਸਟੇਡੀਅਮ ਦੇ ਵਿੱਚ ਅਵੇਲੇਬਲ ਨੇ, ਤਾਂ ਕਰਕੇ ਇੱਥੋਂ ਇਸ ਕੁਐਸਚਨ ਦਾ. Now next question. Question number 17. A reference to the disadvantages of the stadiums built during a certain era. A specific time period de vich jehde stadium bane unna de disadvantages. D paragraph de vich dasse gaye ne. Is question da answer hai ga ji D. Move on to D paragraph. On second page, many such stadiums are situated in suburban areas. ਇੱਦਾਂ ਦੇ ਸਟੇਡੀਅਮ ਸਬਰਬਨ ਏਰੀਆਸ ਦੇ ਵਿੱਚ ਨੇ. ਪਿੱਛੇ ਜੀ ਬੈਕ ਦੇ ਵਿੱਚ ਗੱਲ ਕੀਤੀ ਜੀ 20th ਸੈਂਚੁਰੀ, ਤਾਂ ਸਟੇਡੀਅਮ ਕਦੋਂ ਦੇ ਨੇ ਜੀ? 20th ਸੈਂਚੁਰੀ ਦੇ ਸਟੇਡੀਅਮ ਨੇ. ਤਾਂ ਈਰਾ ਕਿਹੜਾ? 20th ਸੈਂਚੁਰੀ. ਓਕੇ. ਡਿਜ਼ਾਈਨਡ ਫੋਰ ਸਪੋਰਟਿੰਗ ਯੂਜ਼ ਓਨਲੀ. ਸਿਰਫ ਸਪੋਰਟਿੰਗ ਯੂਜ਼ ਲਈ ਨੇ ਜੀ ਇਹ. ਠੀਕ ਹੈ, ਮਤਲਬ ਕਿ ਹੋਰ ਕੋਈ ਪਰਪਸ ਨਹੀਂ ਸਰਵ ਕਰਦੇ. ਐਂਡ ਸਰਾਊਂਡਡ ਬਾਈ ਪਾਰਕਿੰਗ ਲੋਟਸ. ਪਾਰਕਿੰਗ ਲੋਟਸ ਨੇ ਬਹੁਤ ਵੱਡੇ ਵੱਡੇ. ਦੀਸ ਫੈਕਟਰਸ ਮੀਨ ਦੈਟ ਦੇ ਮੇ ਨੋਟ ਬੀ ਐਜ਼ ਅਸੈਸੀਬਲ. ਉਹ ਅਸੈਸੀਬਲ ਨਹੀਂ ਹੈਗੇ ਟੂ ਦੀ ਜਨਰਲ ਪਬਲਿਕ. ਉਹ ਜਨਰਲ ਪਬਲਿਕ ਲਈ ਇੰਨੇ ਵਧੀਆ ਤਰੀਕੇ ਨਾਲ ਅਸੈਸੀਬਲ ਨਹੀਂ ਹੈਗੇ. ਇੱਕ ਇਹਦਾ ਇਹ ਡਰੋਬੈਕ ਹੋ ਗਿਆ, ਡਿਸਐਡਵਾਂਟੇਜ ਹੋ ਗਏ. ਰਿਕੁਆਇਰ ਮੋਰ ਐਨਰਜੀ ਟੂ ਰਨ. ਬਹੁਤ ਜ਼ਿਆਦਾ ਐਨਰਜੀ ਦੀ ਲੋੜ ਹੈ ਇਹਨਾਂ ਨੂੰ ਰਨ ਕਰਨ ਦੇ ਲਈ. ਐਂਡ ਕੰਟਰੀਬਿਊਟ ਟੂ ਅਰਬਨ ਹੀਟ. ਹੀਟ ਦੇ ਵਿੱਚ ਯਾਨੀ ਕਿ ਗਲੋਬਲ ਵਾਰਮਿੰਗ ਦੇ ਵਿੱਚ ਕੰਟਰੀਬਿਊਟ ਕਰਦੇ ਆ. ਤਾਂ ਇਹਦੇ ਡਰੋਬੈਕਸ ਹੋ ਗਏ ਜੀ. ਤਾਂ 20th ਸੈਂਚੁਰੀ ਦੇ ਵਿੱਚ ਜਿਹੜੇ ਸਟੇਡੀਅਮਸ ਬਣੇ ਜੀ, ਉਹਨਾਂ ਦੇ ਇਹ ਡਰੋਬੈਕਸ. ਇੱਥੋਂ ਕੁਐਸਚਨ ਦਾ ਆਨਸਰ. ਨਾਓ ਮੂਵ ਔਨ ਟੂ ਨੈਕਸਟ ਕੁਐਸਚਨ. ਕੁਐਸਚਨ ਨੰਬਰ 18-22. ਹੈਗੇ ਵਨ ਵਰਡ ਓਨਲੀ. ਯੂ ਹੈਵ ਟੂ ਚੂਜ਼ ਵਨ ਵਰਡ ਫਰੋਮ ਦਾ ਪੈਸੇਜ ਫੋਰ ਦਾ ਕੁਐਸਚਨਸ 18-22. ਰੋਮਨ ਐਂਫੀਥੀਏਟਰਸ. ਰੋਮਨ ਐਂਫੀਥੀਏਟਰਸ ਦੀ ਗੱਲ ਹੋਈ ਹੈ ਜੀ ਇਹਦੇ ਵਿੱਚ. ਦ ਰੋਮਨ ਸਟੇਡੀਅਮਸ ਆਫ ਯੂਰੋਪ ਹੈਵ ਪਰੂਵਡ ਵੈਰੀ ਵਰਸੇਟਾਈਲ. ਵਰਸੇਟਾਈਲ ਕੀ ਹੁੰਦਾ? ਮੀਨਸ ਟੂ ਸੇ ਇਹਦੇ ਬਹੁਤੇ ਫੰਕਸ਼ਨ ਸੀਗੇ. ਕੋਈ ਵਰਸੇਟਾਈਲ ਇੱਦਾਂ ਦੀ ਚੀਜ਼ ਹੁੰਦੀ ਹੈ ਜਿਹਦੇ ਬਹੁਤ ਜ਼ਿਆਦਾ ਫੰਕਸ਼ਨ ਹੋਣ, ਸਿਰਫ ਇੱਕ ਫੰਕਸ਼ਨ ਨਾ ਹੋਵੇ ਸਪੈਸੀਫਿਕ. ਦੀ ਐਂਫੀਥੀਏਟਰ ਆਫ ਐਰਲਸ ਫੋਰ ਐਗਜ਼ਾਮਪਲ. ਐਗਜ਼ਾਮਪਲ ਦੇ ਤੌਰ 'ਤੇ ਐਂਫੀਥੀਏਟਰ ਆਫ ਐਰਲਸ ਵਾਜ ਕਨਵਰਟਿਡ ਫਸਟ ਇਨ ਟੂ ਏ ਫੋਰਟਰੈਸ. ਕੁਸ਼ਚਨ ਨੰਬਰ 18 ਦਾ ਆਂਸਰ ਹੈ ਫੋਰਟਰੈਸ. ਤਾਂ ਜਿਹੜਾ ਉਹ ਸਪੈਸੀਫਿਕ ਜਿਹਦਾ ਉਹਨਾਂ ਨੇ ਐਗਜ਼ਾਮਪਲ ਦਿੱਤਾ ਵਾ ਐਂਫੀਥੀਏਟਰ ਆਫ ਐਰਲਸ, ਫਸਟ ਟਾਈਮ ਉਹਨਾਂ ਨੂੰ ਉਹਨੂੰ ਫੋਰਟਰੈਸ ਦੇ ਵਿੱਚ ਕਨਵਰਟ ਕੀਤਾ ਗਿਆ ਸੀਗਾ. ਫੋਰਟਰੈਸ ਮੀਨਸ ਇੱਕ ਕਿਲੇ ਦੇ ਵਿੱਚ. ਤਾਂ ਸਟੇਡੀਅਮ ਤਾਂ ਹੈਗਾ ਸੀ, ਫਸਟ ਟਾਈਮ ਉਹਨੂੰ ਫੋਰਟਰੈਸ ਯਾਨੀ ਕਿ ਕਿਲੇ ਦੇ ਵਿੱਚ ਕਨਵਰਟ. ਤਾਂ 18th ਕੁਐਸਚਨ ਦਾ ਆਂਸਰ ਦੇਖੋ ਜੀ ਕਿੱਥੋਂ. ਪੈਰਾਗ੍ਰਾਫ ਬੀ ਦੇ ਵਿੱਚ ਸਟਾਰਟਿੰਗ ਤੋਂ ਹੀ ਪੜ੍ਹੋ. ਦੀ ਐਂਫੀਥੀਏਟਰ ਆਫ ਐਰਲਸ ਇਨ ਸਾਊਥ ਵੈਸਟ ਫਰਾਂਸ ਵਿਦ ਅ ਕਪੈਸਿਟੀ ਆਫ 25,000 ਸਪੈਕਟੇਟਰਸ ਇਜ ਪਰਹੈਪਸ ਦੀ ਬੈਸਟ ਐਗਜ਼ਾਮਪਲ ਆਫ ਜਸਟ ਹਾਓ ਵਰਸੇਟਾਈਲ ਸਟੇਡੀਅਮਸ ਕੈਨ ਬੀ. ਪਰਫੈਕਟ ਐਗਜ਼ਾਮਪਲ ਹੈ ਵੀ ਸਟੇਡੀਅਮਸ ਕਿੰਨੇ ਵਰਸੇਟਾਈਲ ਹੋ ਸਕਦੇ, ਕਿੰਨੇ ਅਲੱਗ ਅਲੱਗ ਯੂਜ਼ ਹੋ ਸਕਦੇ ਸਟੇਡੀਅਮਸ ਦੇ. ਬਿਲਟ ਬਾਈ ਦਾ ਰੋਮਨਸ ਇਨ 1980. ਰੋਮਨਸ ਨੇ 90 AD ਦੇ ਵਿੱਚ ਬਣਾਇਆ ਸੀਗਾ ਇਹਨੂੰ ਜੀ. ਇਟ ਬਿਕਮ ਏ ਫੋਰਟਰੈਸ. ਫਸਟ ਟਾਈਮ ਇਹ ਫੋਰਟਰੈਸ ਬਣ ਗਿਆ. ਤਾਂ ਇੱਥੋਂ ਐਗਜ਼ਾਮ ਆਨਸਰ ਹੋਣਾ ਸੀਗਾ ਜੀ ਫੋਰਟਰੈਸ. ਕੁਐਸਚਨ ਨੰਬਰ 18 ਦਾ. ਵਿਦ ਫੋਰ ਟਾਵਰਸ ਆਫਟਰ ਦਾ 5th century. 5th century ਦੇ ਬਾਅਦ ਇਹਨੂੰ ਫੋਰਟਰੈਸ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ. ਐਂਡ ਵਾਸ ਦੈਨ ਟ੍ਰਾਂਸਫਰਡ ਇਨ ਟੂ ਏ ਵਿਲੇਜ. ਫਿਰ ਉਹਨੂੰ ਵਿਲੇਜ ਦੇ ਵਿੱਚ ਕੰਟੇਨਿੰਗ ਮੋਰ ਦੈਨ 200 ਹਾਊਸਿਸ. ਨਾ ਮੂਵ ਔਨ ਟੂ ਕੁਐਸਚਨਸ.
क्वेश्चन नंबर 18 ਦਾ ਆਨਸਰ ਫੋਰਟ੍ਰੈਸ ਉਦੋਂ ਅੱਗੇ ਪੜੋ ਜੀ ਦੈਨ ਇਨਟੂ ਅ ਰੈਜ਼ੀਡੈਂਸ਼ੀਅਲ ਏਰੀਆ ਬਲਕਿ ਫਿਰ ਹਾਊਸਸ ਦੇ ਵਿੱਚ ਕਨਵਰਟ ਕਰ ਦਿੱਤਾ ਉਧਰ ਵੀ ਲਿਖਿਆ ਹੋਇਆ ਪੈਸਸ ਦੇ ਵਿੱਚ ਐਂਡ ਫਾਈਨਲੀ ਇਨਟੂ ਐਨ ਅਰੀਨਾ ਵੇਅਰ ਸਪੈਕਟੇਟਰਸ ਕੁਡ ਵਾਚ ਵੀ ਐਦਾਂ ਦਾ ਅਰੀਨਾ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਜਿੱਥੇ ਜੀ ਦਰਸ਼ਕ ਦੇਖ ਸਕਦੇ ਸੀਗੇ ਬੁੱਲ ਫਾਈਟਸ ਜਿਹੜੀਆਂ ਗੇਮ ਹੁੰਦੀ ਹੈ ਜੀ ਬੁੱਲ ਦੇ ਨਾਲ ਫਾਈਟ ਉਹ ਬੁੱਲ ਫਾਈਟਸ ਗੇਮ ਦੇਖ ਸਕਦੇ ਸੀ 19 ਕੁਐਸਚਨ ਦਾ ਆਨਸਰ ਹੈਗਾ ਬੁੱਲ ਫਾਈਟਸ ਓਕੇ ਅਗੇਨ ਇਨ ਪੈਰਾਗ੍ਰਾਫ ਬੀ ਫਸਟ ਸੈਕਿੰਡ ਥਰਡ ਫੋਰਥ ਲਾਈਨ ਬੀ ਪੈਰਾਗ੍ਰਾਫ ਫੋਰਥ ਲਾਈਨ ਜਿੱਥੇ ਲਿਖਿਆ 200 ਹਾਊਸਿਸ ਉਦੋਂ ਨੈਕਸਟ ਪੜ੍ਹੋ ਵਿਦ ਦ ਗਰੋਇੰਗ ਇੰਟਰਸਟ ਇਨ ਕੰਜ਼ਰਵੇਸ਼ਨ ਡਿਊਰਿੰਗ ਦ 19th ਸੈਂਚੁਰੀ ਇਟ ਵਾਜ਼ ਕਨਵਰਟਿਡ ਬੈਕ ਇਨ ਟੂ ਐਨ ਅਰੀਨਾ ਫੋਰ ਦ ਸਟੇਜਿੰਗ ਆਫ ਬੁੱਲ ਫਾਈਟਸ ਫਿਰ ਤੋਂ ਇਹਨੂੰ ਜੀ ਬੁੱਲ ਫਾਈਟਸ ਦੇ ਲਈ ਮਤਲਬ ਕਿ ਏਰੀਆ ਬਣਾਇਆ ਗਿਆ ਤਾਂ ਕਿ ਸਪੈਕਟੇਟਰਸ ਦਰਸ਼ਕ ਇੱਥੇ ਆ ਕੇ ਬੁੱਲ ਫਾਈਟਸ ਦੇਖ ਤਾਂ ਇੱਥੋਂ ਆਨਸਰ ਆਉਣਾ ਸੀ ਜੀ ਬੁੱਲ ਫਾਈਟਸ ਦੇਅਰ ਬਾਏ ਰਿਟਰਨਿੰਗ ਦ ਸਟਰਕਚਰ ਟੂ ਇਟਸ ਓਰੀਜਨਲ ਯੂਜ ਐਜ਼ ਏ ਵੈਨਿਊ ਫੋਰ ਪਬਲਿਕ ਸਪੈਕਟੀਕਲਸ ਪਬਲਿਕ ਇੱਥੇ ਜੀ ਬੁੱਲ ਫਾਈਟਸ ਦੇ ਤਾਂ ਓਰੀਜਨਲ ਯੂਜ਼ ਜਿਹੜਾ ਸਪੋਰਟਿੰਗ ਇਵੈਂਟ ਲਈ ਦੁਬਾਰਾ ਉਸੇ ਤਰੀਕੇ ਨਾਲ ਯੂਜ਼ ਹੋ ਲਾਂ ਥੀਏਟਰ ਐਂਫੀਥੀਏਟਰ ਆਫ ਆਇਲਸ ਨੈਕਸਟ ਕੁਸ਼ਚਨ ਕੁਸ਼ਚਨ ਨੰਬਰ 20 ਮੀਨਵਾਈਲ ਦੇ ਅਰੇਨਾ ਇਨ ਵਰੋਨਾ ਫਿਰ ਹੋਰ ਨੈਕਸਟ ਦੀ ਗੱਲ ਕੀਤੀ ਗਈ ਹੈ ਜੀ ਵਨ ਆਫ ਦ ਓਲਡੈਸਟ ਰੋਮਨ ਐਮਫੀ ਥੀਏਟਰ ਸਭ ਤੋਂ ਪੁਰਾਣਿਆਂ ਦੇ ਵਿੱਚੋਂ ਇੱਕ ਥੀਏਟਰ ਹੈ ਜੀ ਐਮਫੀ ਥੀਏਟਰ ਇਸ ਫੇਮਸ ਟੂਡੇ ਐਜ਼ ਏ ਵੈਨਿਊ ਵੇਅਰ ਓਪੇਰਾ ਇਜ਼ ਪਰਫੋਰਮ ਅੱਜ ਕੱਲ੍ਹ ਉੱਥੇ ਕੀ ਹੁੰਦਾ ਜੀ ਓਪੇਰਾ ਪਰਫੋਰਮ ਹੁੰਦਾ ਓਪੇਰਾ ਮੀਨਸ ਏ ਮਿਊਜ਼ੀਕਲ ਈਵੈਂਟ ਉੱਥੇ ਪਰਫੋਰਮ ਹੁੰਦਾ ਜੀ 20th ਕੁਐਸਚਨ ਦਾ ਆਨਸਰ ਸੀ ਓਪੇਰਾ ਦੇਖੋ 20th ਕੁਐਸਚਨ ਦਾ ਆਨਸਰ ਕਿੱਥੋਂ ਮਿਲੂਗਾ ਪੈਰਾਗ੍ਰਾਫ ਬੀ ਇਹਦਾ ਸੈਕਿੰਡ ਸਬ ਪੈਰਾ ਜੀ ਅਨਦਰ ਐਗਜ਼ਾਮਪਲ ਇਜ਼ ਦ ਇੰਪੋਜ਼ਿੰਗ ਅਰੇਨਾ ਆਫ ਵੈਰੋਨਾ ਇਨ ਨਰਦਰਨ ਇਟਲੀ ਇਟਲੀ ਦੇ ਵਿੱਚ ਇਹ ਸਟੇ ਐਮਫੀ ਥੀਏਟਰ ਹੈ ਜੀ ਉਦੋਂ ਐਗਜ਼ਾਮਪਲ ਦੇ ਕੇ ਦੱਸ ਰਹੇ ਨੇ ਫਿਰ ਅੱਗੇ ਵਿਦ ਸਪੇਸ ਫੋਰ 30,000 ਸਪੈਕਟੇਟਰਸ 30,000 ਦਰਸ਼ਕ ਇਹਦੇ ਵਿੱਚ ਬਹਿ ਸਕਦੇ ਆ ਵਿਚ ਵਾਜ ਬਿਲਟ 60 ਈਅਰਸ ਬਿਫੋਰ ਦ ਆਇਲਸ ਐਮਫੀ ਥੀਏਟਰ ਜਿਹੜੀ ਉੱਪਰ ਗੱਲ ਹੋਈ ਜੀ ਆਇਲਸ ਐਮਫੀ ਥੀਏਟਰ ਉਦੋਂ ਵੀ ਇਹ 60 ਸਾਲ ਪਹਿਲਾਂ ਬਣਿਆ ਸੀਗਾ ਐਂਡ 40 ਈਅਰਸ ਬਿਫੋਰ ਰੋਮਸ ਫੇਮਸ ਕੋਲੋਸੀਅਮ ਜਿਹੜਾ ਰੋਮ ਦਾ ਫੇਮਸ ਕੋਲੋਸੀਅਮ ਬਣਿਆ ਸੀਗਾ ਉਦੋਂ 40 ਸਾਲ ਪਹਿਲਾਂ ਇਟ ਹੈਜ਼ ਐਂਡਿਓਰਡ ਮੀਨਸ ਉਹ ਟਿਕਿਆ ਰਿਹਾ ਜੀ ਉਸੇ ਚੀਜ਼ ਦੇ ਵਿੱਚ ਦਿਸ ਸੈਂਚੁਰੀਸ ਐਂਡ ਇਜ਼ ਕਰੰਟਲੀ ਕੰਸੀਡਰਡ ਵਨ ਆਫ ਦ ਵਰਲਡਸ ਪ੍ਰਾਈਮ ਸਾਈਟਸ ਮੇਨ ਸਾਈਟ ਹੈ ਜੀ ਕਿਸ ਚੀਜ਼ ਦੀ ਫੋਰ ਓਪੇਰਾ ਓਪੇਰਾ ਇੱਥੋਂ ਆਉਂਦਾ ਤਾਂ ਜਿਹੜਾ ਇਹ ਐਮਫੀ ਥੀਏਟਰ ਹੈ ਇਹਦੇ ਵਿੱਚ ਅੱਜ ਕੱਲ੍ਹ ਕੀ ਹੋ ਰਿਹਾ ਜੀ ਓਪੇਰਾ ਹੋ ਰਿਹਾ ਥੈਂਕਸ ਟੂ ਇਟਸ ਆਊਟਸਟੈਂਡਿੰਗ ਅਕੋਸਟਿਕਸ ਥੈਂਕਸ ਮੀਨਸ ਡਿਊ ਟੂ ਇਟਸ ਆਊਟਸਟੈਂਡਿੰਗ ਅਕੋਸਟਿਕਸ ਮੀਨਸ ਰਿਲੇਟਿਡ ਟੂ ਸਾਊਂਡ ਦੀ ਕੁਆਲਿਟੀ ਉੱਥੇ ਬਹੁਤ ਵਧੀਆ ਹੁੰਦੀ ਹੈ ਦੈਟਸ ਵਾਈ ਐਸ ਏ ਓਪੇਰਾ ਯੂਜ਼ ਹੋ ਰਿਹਾ ਓਕੇ ਨੈਕਸਟ ਕੁਸ਼ਚਨ ਕੁਸ਼ਚਨ ਨੰਬਰ 21 ਦ ਸਾਈਟ ਆਫ ਲੂਕਾਸ ਐਮਫੀ ਥੀਏਟਰ ਹੈਜ਼ ਆਲਸੋ ਬੀਨ ਯੂਜ਼ ਫੋਰ ਮੈਨੀ ਪਰਪਜ਼ ਜਿਹੜਾ ਲੂਕਾਸ ਐਮਫੀ ਥੀਏਟਰ ਸੀ ਉਹ ਵੀ ਬਹੁਤੇ ਪਰਪਸ ਲਈ ਯੂਜ਼ ਹੋਇਆ ਜੀ ਓਵਰ ਦਾ ਸੈਂਚੁਰੀਜ਼ ਇਨਕਲੂਡਿੰਗ ਦਾ ਸਟੋਰੇਜ ਆਫ ਸਾਲਟ ਉੱਥੇ ਸਾਲਟ ਸਟੋਰੇਜ ਮਤਲਬ ਕਿ ਐਜ਼ ਅ ਸਟੋਰੇਜ ਹਾਊਸ ਯੂਜ਼ ਹੁੰਦਾ ਸੀਗਾ ਉੱਥੇ ਨਮਕ ਰੱਖਿਆ ਜਾਂਦਾ ਸੀ ਠੀਕ ਹੈ 21st ਕੁਸ਼ਚਨ ਦਾ ਆਨਸਰ ਹੈ ਸਾਲਟ ਦੇਖੋ ਕਿੱਥੋਂ ਮਿਲੂਗਾ ਠੀਕ ਹੈ ਸੀ ਪੈਰਾਗ੍ਰਾਫ ਦੇ ਵਿੱਚ ਸੀ ਦੇ ਵਿੱਚ ਲੂਕਾਸ ਐਮਫੀ ਥੀਏਟਰ ਦੀ ਗੱਲ ਹੋਈ ਆ ਇਹਦੀ ਥਰਡ ਲਾਈਨ ਤੋਂ ਪੜ੍ਹੋ ਜੀ ਦ ਸਾਈਟ ਮੀਨਸ ਉਹੀ ਸਾਈਟ ਜਿਹਦੀ ਉੱਪਰ ਗੱਲ ਕੀਤੀ ਗਈ ਆ ਇਵੋਲਵਡ ਇਨ ਏ ਸਿਮਿਲਰ ਵੇ ਟੂ ਆਇਲਸ ਜਿੱਦਾਂ ਆਇਲਸ ਇਵੋਲਵ ਹੋਇਆ ਚੇਂਜ ਹੋਇਆ ਉੱਦਾਂ ਐਂਡ ਵਾਜ਼ ਪ੍ਰੋਗਰੈਸਿਵਲੀ ਫਿਲਡ ਵਿਦ ਬਿਲਡਿੰਗ
from the Middle Ages until the 19th century. Variously used as houses, a salt depot and a prison. As a salt depot, मतलब कि ऐदां दा depot या depo जिद्दां आपां कह दिंदे आ जिथे salt रख्या जांदा जी, ठीक है, या फिर as a prison भी यूज हुंदा सीगा, jail, जिद्दां कोई jail होवे जी, ठीक है। तो इत्थों आंसर होना सी जी salt। नैक्सट क्वेश्चन देखो, क्वेश्चन नंबर 22। इट इज़ नाउ ए मार्केट स्क्वेयर। अजकल की है जी, यह मार्केट स्क्वेयर आ, बाजार बन गया, विद शॉप्स, बहुत ज़्यादा शॉप्स ने इत्थे, एंड होम्स, घर भी ने, इनकॉरपोरेटेड इन टू द रिमेन्स ऑफ द रोमन एम्फीथिएटर। इत्थे बनाए गए ने जी जिहड़े रिमेन्स ने एम्फीथिएटर दे उत्थे, ठीक है। तो मार्केट स्क्वेयर दे विच बहुत ज़्यादा की ने जी शॉप्स ने। 22 क्वेश्चन का आंसर सीगा शॉप्स। ਇਹਦਾ ਆਨਸਰ ਹੈਗਾ ਪੈਰਾਗ੍ਰਾਫ ਸੀ ਦੇ ਵਿੱਚ, ਸੈਕਿੰਡ ਲਾਸਟ ਲਾਈਨ। ਟੂਡੇ ਦਾ ਰਿਊਨਸ ਆਫ ਦੀ ਐਮਫੀ ਥੀਏਟਰ, ਰਿਊਨਸ ਮਤਲਬ ਰੀਮੇਨਸ, ਰੀਮੇਨ ਅੰਬੈਡਿਡ, ਅੰਬੈਡਿਡ ਮੀਨਸ ਉਹਦੇ ਵਿੱਚ ਹੈਗੇ ਆ, ਜੜੇ ਹੋਏ ਆ ਜੀ, ਠੀਕ ਹੈ, ਇਨ ਦਾ ਵੇਰੀਅਸ ਸ਼ਾਪਸ ਐਂਡ ਰੈਜੀਡੈਂਸ ਸਰਾਊਂਡਿੰਗ ਦਾ ਪਬਲਿਕ ਸਕੁਏਅਰ। ਪਬਲਿਕ ਸਕੁਏਅਰ ਦੇ ਵਿੱਚ ਸ਼ੋਪਸ ਨੇ ਜੀ, ਉੱਥੇ ਮਾਰਕੀਟ ਸਕੁਏਅਰ ਬਣ ਗਿਆ ਹੈ ਨਾ, ਉਹਦੇ ਵਿੱਚ ਸ਼ੋਪਸ ਨੇ, ਤਾਂ ਇੱਥੋਂ ਆਨਸਰ ਆਉਣਾ ਸੀ ਸ਼ੋਪਸ। ਨੈਕਸਟ ਕੁਐਸਚਨ, ਕੁਐਸਚਨ ਨੰਬਰ 23 ਐਂਡ 24। ਵੈਨ ਕੰਪੇਅਰਿੰਗ 20th ਸੈਂਚੁਰੀ ਸਟੇਡੀਅਮਸ ਟੂ ਐਂਸ਼ੀਅੰਟ ਐਮਫੀ ਥੀਏਟਰਸ ਇਨ ਸੈਕਸ਼ਨ ਡੀ, ਸੈਕਸ਼ਨ ਡੀ ਦੇ ਵਿੱਚ 20th ਸੈਂਚੁਰੀ ਦੇ ਸਟੇਡੀਅਮਸ ਅਤੇ ਐਂਸ਼ੀਅੰਟ ਐਮਫੀ ਥੀਏਟਰਸ ਨੂੰ ਕੰਪੇਅਰ ਕੀਤਾ ਗਿਆ ਜੀ, ਵਿੱਚ ਟੂ ਨੈਗੇਟਿਵ ਫੀਚਰਸ ਡਜ ਦਾ ਰਾਈਟਰ ਮੈਂਸ਼ਨ। ਕਿਹੜੇ ਕਿਹੜੇ ਉਹਦੇ ਡਰੋਬੈਕਸ ਜਾਂ ਨੈਗੇਟਿਵ ਫੀਚਰਸ ਰਾਈਟਰ ਨੇ ਸੈਕਸ਼ਨ ਡੀ ਦੇ ਵਿੱਚ ਦੱਸੇ ਨੇ ਜੀ। ਇਹ ਸੀਗਾ ਦੇ ਆਰ ਲੈੱਸ ਇਮੇਜੀਨੇਟਿਵਲੀ ਡਿਜ਼ਾਈਨਡ, ਤਾਂ ਇੱਦਾਂ ਕੋਈ ਗੱਲ ਨਹੀਂ ਕੀਤੀ। ਦੇ ਆਰ ਲੈੱਸ ਸਪੇਸ਼ੀਅਸ, ਉਹਨਾਂ ਦੇ ਵਿੱਚ ਸਪੇਸ ਬਹੁਤ ਘੱਟ ਸੀਗਾ ਜੀ, ਕੋਈ ਗੱਲ ਨਹੀਂ ਸੀ। ਦੇ ਆਰ ਇਨ ਲੈੱਸ ਕਨਵੀਨੀਅੰਟ ਲੋਕੇਸ਼ਨਸ, ਲੋਕੇਸ਼ਨ ਸਹੀ ਨਹੀਂ ਸੀ, ਮਤਲਬ ਈਜ਼ੀ ਅਸੈਸੀਬਲ ਨਹੀਂ ਸੀਗੇ, ਉੱਧਰ ਲਿਖਿਆ ਨੋਟ ਈਜ਼ਲੀ ਅਸੈਸੀਬਲ। ਦੈਨ ਡੀ, ਦੇ ਆਰ ਲੈੱਸ ਵਰਸੇਟਾਈਲ, ਲੈੱਸ ਵਰਸੇਟਾਈਲ ਮੀਨਸ ਸਪੈਸੀਫਿਕ ਯੂਜ਼ ਸੀ, ਅਲੱਗ ਅਲੱਗ ਯੂਜਿਸ ਨਹੀਂ ਸੀਗੇ ਇਹਦੇ ਜਿਹੜੇ 20th ਸੈਂਚੁਰੀ ਦੇ ਸਟੇਡੀਅਮਸ ਨੇ। ਈ ਸੀਗਾ ਦੇ ਆਰ ਮੇਡ ਆਫ ਲੈੱਸ ਡਿਊਰੇਬਲ ਮਟੀਰੀਅਲਸ, ਇੱਦਾਂ ਦੇ ਮਟੀਰੀਅਲ ਦੇ ਬਣੇ ਹੋਏ ਸੀ ਜਿਹੜਾ ਡਿਊਰੇਬਲ ਨਹੀਂ ਸੀਗਾ। ਮਟੀਰੀਅਲ ਦੀ ਗੱਲ ਹੋਈ ਆ, ਬਟ ਡਿਊਰੇਬਲ ਸੀ ਜਾਂ ਨਹੀਂ ਸੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਤਾਂ ਕਰਕੇ ਈ ਆਨਸਰ ਨਹੀਂ ਹੋ ਸਕਦਾ। 23 ਅਤੇ 24 ਦਾ ਆਨਸਰ ਹੈਗਾ ਸੀ ਅਤੇ ਡੀ। ਓਕੇ, ਦੇਖੋ ਕਿੱਥੋਂ ਆਊਗਾ ਜੀ, ਹੈਗਾ ਜੀ ਆਪਣੇ ਡੀ ਪੈਰਾਗ੍ਰਾਫ ਜਿਹੜਾ ਕਿ ਸੈਕਿੰਡ ਪੇਜ 'ਤੇ ਆ, ਸਟਾਰਟਿੰਗ ਤੋਂ ਪੜ੍ਹੋ। ਮੈਨੀ ਸੱਚ ਸਟੇਡੀਅਮਸ, ਸੱਚ ਮੀਨਸ ਉੱਦਾਂ ਦੇ ਸਟੇਡੀਅਮ ਜਿਹਦੀ ਪਹਿਲਾਂ ਗੱਲ ਕੀਤੀ ਕਿ 20th ਸੈਂਚੁਰੀ ਸਟੇਡੀਅਮ ਆਰ ਸਿਚੁਏਟਡ ਇਨ ਸਬ ਅਰਬਨ ਏਰੀਆਸ, ਸਬ ਅਰਬਨ ਦੇ ਵਿੱਚ, ਅਰਬਨ ਏਰੀਆਸ ਦੇ ਵਿੱਚ ਨਹੀਂ, ਸਬ ਅਰਬਨ। ਡਿਜ਼ਾਈਨ ਫੋਰ ਸਪੋਰਟਿੰਗ ਯੂਜ਼ ਓਨਲੀ, ਸਿਰਫ ਇੱਕੋ ਹੀ ਯੂਜ਼ ਹੈ ਜੀ। ਇੱਥੋਂ ਕੀ ਆਊਗਾ, ਦੇ ਆਰ ਲੈੱਸ ਵਰਸੇਟਾਈਲ, ਸਿਰਫ ਗੇਮਸ ਲਈ ਹੀ ਯੂਜ਼ ਹੁੰਦੇ, ਹੋਰ ਕੋਈ ਚੀਜ਼ਾਂ ਲਈ ਯੂਜ਼ ਨਹੀਂ ਹੁੰਦੇ। ਐਂਡ ਸਰਾਊਂਡਡ ਬਾਈ ਪਾਰਕਿੰਗ ਲੋਟਸ, ਉੱਥੇ ਪਾਰਕਿੰਗ ਲੋਟਸ ਨੇ, ਬਹੁਤ ਜ਼ਿਆਦਾ ਪਾਰਕਿੰਗ, ਅਲੱਗ ਅਲੱਗ ਜਗ੍ਹਾ 'ਤੇ ਪਾਰਕਿੰਗ ਹੈ ਜੀ। ਦੀਜ਼ ਫੈਕਟਰਸ ਮੀਨ ਦੈਟ, ਇਹ ਦੋਨੇ ਫੈਕਟਰਸ ਦਾ ਮਤਲਬ ਕੀ ਹੈ, ਦੈਟ ਦੇ ਮੇ ਨੋਟ ਬੀ ਅਸੈਸੀਬਲ, ਈਜ਼ੀਲੀ ਅਸੈਸੀਬਲ ਨਹੀਂ ਹੈਗੇ। ਸੈਕਿੰਡ ਕੁਐਸਚਨ ਦਾ ਆਨਸਰ ਜਿਹੜੇ ਉਹ ਦੋ ਆਪਸ਼ਨ ਸੀ, ਉਹਨਾਂ 'ਚੋਂ ਇੱਕ ਆਪਸ਼ਨ ਹੈਗਾ ਲੈੱਸ ਵਰਸੇਟਾਈਲ। ਤਾਂ ਨੈਕਸਟ ਆਪਸ਼ਨ ਕੀ ਸੀਗਾ ਜੀ ਆਪਣੇ, ਦੇ ਆਰ ਇਨ ਲੈੱਸ ਕਨਵੀਨੀਅੰਟ ਲੋਕੇਸ਼ਨਸ, ਇੱਥੋਂ ਆਊਗਾ ਦੇ ਆਰ ਇਨ ਲੈੱਸ ਕਨਵੀਨੀਅੰਟ ਲੋਕੇਸ਼ਨ ਮੀਨਸ ਦੇ ਮੇ ਨੋਟ ਬੀ ਐਜ਼ ਅਸੈਸੀਬਲ ਟੂ ਦੀ ਜਨਰਲ ਪਬਲਿਕ, ਰਿਕੁਆਇਰ ਮੋਰ ਐਨਰਜੀ ਟੂ ਰਨ ਐਂਡ ਕੰਟਰੀਬਿਊਟ ਟੂ ਅਰਬਨ ਆਨਸਰ ਹੋਣਾ। ਓਕੇ, ਨੈਕਸਟ ਕੁਐਸਚਨਸ ਦੇਖੋ,
क्वेश्चन नंबर 25 एंड 26। विच टू एडवांटेजेस ऑफ मॉडर्न स्टेडियम डिजाइन डज द राइटर मेंशन। जेड़ा मॉडर्न स्टेडियम्स दे डिजाइन ने उदे की बेनिफिट ने जेड़े राइटर ने मेंशन किए ने, किड़े दो बेनिफिट्स ने, तां इहदा आंसर हैगा बी ते ई। बी हैगा ब्रिंगिंग कम्युनिटी लाइफ बैक इन टू द सिटी एनवायरमेंट। जिदा शहरां दे विच लोक रहिंदे ने जी, ठीक है, वह इन्ने सोशल नहीं होंदे, सिर्फ उन्होंने आपदे ताईं मतलब हुंदा, ठीक है। तो जिहड़े अजकल दे मॉडर्न सिटी डिजाइन मॉडर्न स्टेडियम्स ने जी, उहदी वजह नाल कम्युनिटी लाइफ वापस आ रही है सिटी एनवायरमेंट दे, मतलब कि लोग सोशलाइज हो जाएंगे, इकट्ठे बैठणगे जी स्टेडियम्स दे विच। इक्के दा इह बेनीफिट है। नैक्सट की है, प्रोवाइडिंग ए सुटेबल साइट, पर्याप्त सही साइट हैगी है फॉर द इंस्टॉलेशन ऑफ रीनेबल पावर जनरेटर। जिहड़े रीनेबल पावर जनरेटर ने जितों इलैक्ट्रिसिटी प्रोड्यूस हुंदी है, जिद्दां कि सोलर पैनल्स, सोलर पैनल्स में लगाउण लई इह सुटेबल साइट आ। तां आह दो बेनीफिट्स ने दसे ने जी राइटर ने। आंसर कि क्वेश्चन नंबर 25 का आंसर हैगा अपने पैराग्राफ ई, इहदा थर्ड सब पैरा। दिस ओपनस द स्पेस अप टू फैमिलीज, बल्कि स्टेडियम की है जी फैमिलीज़ लिए स्पेस ओपन हो गया, ठीक है, यानी कि फैमिलीज़ उत्थे जा सकती हैं स्टेडियम्स दे विच, एंड ए वाइडर क्रॉस सैक्शन ऑफ सोसाइटी। होर भी लोग, मतलब कि जिहड़े अलग अलग कास्ट तो या अलग अलग तरह के लोग उत्थे जा के इकट्ठे बैठ सकते, सोशलाइज हो जाएंगे। इंस्टेड ऑफ कैटरिंग ओनली टू स्पोर्ट्स पीपल एंड सपोर्टर्स, सिर्फ स्पोर्ट्स पीपल लई या सपोर्टर्स लई नहीं है स्टेडियम बने, तो आम फैमिलीज़ आम लोग उत्थे जाके बैठ सकते, सोशलाइज हो सकते, तो इतों ये फायदा जी अजकल जो मॉडर्न स्टेडियम्स ने। नैक्सट जिहड़ा क्वेश्चन नंबर 26 सीगा, उहदा आंसर होना एफ पैराग्राफ दे विच। अपने जी एफ पैराग्राफ फर्स्ट सैकेंड थर्ड फोर्थ लाइन, तो मॉडर्न स्टेडियम्स की ही गल चल रही है जी। फोर्थ लाइन के लास्ट तो पढ़ो, स्टेडियम्स आर आइडल फॉर दीज परपजस, इदा के जोड़े परपजस उपर दसे इन्हों सही ने बिल्कुल। बिकॉज देयर कैनोपीज, कैनोपीज मीनस उन्हों की शेप इदा दैव ए लार्ज सरफेस एरिया, उन्होंने सरफेस एरिया काफ़ी होंदा फॉर फिटिंग फोटोवोल्टिक पैनल्स, जिदा सोलर पैनल्स ने वो असी उत्थे लगा सकते हैं। एंड राइज हाई इनफ मोर देन 40 मीटर्स, 40 मीटर्स तक उपर उठा सकते हैं जी, टू मेक यूज ऑफ माइक्रोविंड टरबाइनस लग सकते, यानी कि जनरेटर्स लग सकते हैं दैट प्रोड्यूस एनर्जी पावर। तो इतों आंसर होना सी जी लास्ट क्वेश्चन। आई होप यू अंडरस्टूड ऑल दिस पैसेज, एंड इफ यू हैव एनी क्वेरी एंड क्वेश्चन, you can put your queries and question in comment section. Bye.